ਜ਼ੀ ਪੰਜਾਬ ਹਰਿਆਣਾ ਹਿਮਾਚਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਪ੍ਰੀਤ ਸਿੰਘ ਲੈ ਕੇ ਹਾਜ਼ਰ ਹਾਂ ਤੇਜ਼ ਰਫ਼ਤਾਰ ਖਬਰਾਂ ਦਾ ਸਿਲਸਿਲਾ, ਯਾਨੀ ਕਿ ਸ਼ਾਰਟ ਐਂਡ ਸ਼ਾਰਪ। ਕੈਪਟਨ ਅਮਰਿੰਦਰ ਸਿੰਘ ਨੇ ਰਾਹੁਲ ਗਾਂਧੀ ਦੇ ਨਾਲ ਦਿੱਲੀ 'ਚ ਕੀਤੀ ਮੀਟਿੰਗ। 10 ਮਿੰਟ ਤੱਕ ਚੱਲੀ ਮੀਟਿੰਗ ਦੌਰਾਨ ਕੈਪਟਨ ਅਮਰਿੰਦਰ ਸਿੰਘ ਰਾਹੁਲ ਗਾਂਧੀ ਨੂੰ 16 ਮਾਰਚ ਨੂੰ ਹੋਣ ਵਾਲੇ ਸਹੁੰ ਚੁੱਕ ਸਮਾਗਮ ਵਿੱਚ ਸ਼ਾਮਲ ਹੋਣ ਦਾ ਉਹਨਾਂ ਨੇ ਸੱਦਾ ਦਿੱਤਾ। ਕੈਪਟਨ ਅਮਰਿੰਦਰ ਸਿੰਘ ਦੇ ਨਾਲ ਵੀਰਵਾਰ ਨੂੰ 9 ਕੈਬਨਿਟ ਮੰਤਰੀ ਵੀ ਲੈ ਸਕਦੇ ਨੇ ਸਹੁੰ। ਸੂਤਰਾਂ ਦੇ ਹਵਾਲੇ ਤੋਂ ਸੰਭਾਵਿਤ ਚਿਹਰਿਆਂ ਦੀ ਲਿਸਟ ਆਈ ਸਾਹਮਣੇ। ਸੂਤਰਾਂ ਮੁਤਾਬਕ ਕੈਬਨਿਟ ਅਮਰਿੰਦਰ ਸਿੰਘ ਦੀ ਕੈਬਨਿਟ ਦੇ ਵਿੱਚ ਨਵਜੋਤ ਸਿੰਘ ਸਿੱਧੂ, ਬ੍ਰਹਮ ਮਹਿੰਦਰਾ, ਮਨਪ੍ਰੀਤ ਸਿੰਘ ਬਾਦਲ, ਸਾਧੂ ਸਿੰਘ ਧਰਮਸੋਤ, ਰਾਣਾ ਗੁਰਜੀਤ ਸਿੰਘ, ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ ਸ਼ਾਮਲ ਹੋ ਸਕਦੇ। ਉੱਥੇ ਸ੍ਰੀ ਅਨੰਦਪੁਰ ਸਾਹਿਬ ਤੋਂ ਜਿੱਤ ਹਾਸਲ ਕਰਨ ਵਾਲੇ ਕਾਂਗਰਸ ਦੇ ਸੀਨੀਅਰ ਆਗੂ ਰਾਣਾ ਕੇਪੀ ਸਿੰਘ ਨੂੰ ਵਿਧਾਨ ਸਭਾ ਦੇ ਸਪੀਕਰ ਦੀ ਜ਼ਿੰਮੇਵਾਰੀ ਸੌਂਪੀ ਜਾ ਸਕਦੀ ਹੈ। ਪੰਜਾਬ ਕਾਂਗਰਸ ਇੰਚਾਰਜ ਆਸ਼ਾ ਕੁਮਾਰੀ ਮੁਤਾਬਕ ਸਹੁੰ ਚੁੱਕ ਸਮਾਗਮ ਬਿਲਕੁਲ ਸਾਦਾ ਹੋਵੇਗਾ। ਉਨ੍ਹਾਂ ਕਿਹਾ ਕਿ ਹੋ ਸਕਦਾ ਹੈ ਕਿ ਫਿਲਹਾਲ ਛੋਟੀ ਕੈਬਨਿਟ ਵੱਲੋਂ ਹੀ ਸਹੁੰ ਚੁੱਕੀ ਜਾਏ। ਸੂਬੇ ਦੀ ਆਰਥਿਕ ਹਾਲਤ ਨੂੰ ਵੇਖਦੇ ਹੋਏ ਸਹੁੰ ਚੁੱਕ ਸਮਾਗਮ ਤੇ ਕੈਪਟਨ ਅਮਰਿੰਦਰ ਸਿੰਘ ਦਾ ਵੱਡਾ ਫੈਸਲਾ। ਕਿਹਾ ਸਾਦਗੀ ਨਾਲ ਹੋਵੇਗਾ ਸਹੁੰ ਚੁੱਕ ਸਮਾਗਮ। ਵਿਧਾਇਕਾਂ ਨੂੰ ਕੀਤੀ ਅਪੀਲ, ਕਿਹਾ ਘੱਟ ਤੋਂ ਘੱਟ ਕਰੀਬੀਆਂ ਨੂੰ ਸਹੁੰ ਚੁੱਕ ਸਮਾਗਮ ਵਿੱਚ ਲੈ ਕੇ ਆਓ। ਮੀਡੀਆ ਨਾਲ ਗੱਲਬਾਤ ਕਰਦਿਆਂ ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਨੇ ਆਪ ਨੂੰ ਕੇਵਲ ਹਵਾ ਦੱਸਦਿਆਂ ਕਿਹਾ ਕਿ ਆਪ ਦੀ ਹਵਾ ਸਿਰਫ ਸੋਸ਼ਲ ਮੀਡੀਆ ਤੇ ਹੀ ਸੀ, ਜੋ ਕਿ ਚੋਣ ਨਤੀਜਿਆਂ ਤੋਂ ਬਾਅਦ ਸਾਫ਼ ਹੋ ਗਈ ਹੈ। Let me tell you, the Aam Aadmi Party was no threat. Aam Aadmi Party used their social media very effectively and ek hype bana liya tha. Wo hype toot gaya. Aam Aadmi Party walon haar to baad EVM machina te ਚੁੱਕੇ ਗਏ ਸਵਾਲਾਂ ਤੇ ਤੰਜ ਕਸਦੇ ਆ। ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਦਾ ਕਹਿਣਾ ਹੈ ਕਿ ਹਾਰੇ ਹੋਏ ਨੇ ਕੋਈ ਤਾਂ ਬਹਾਨਾ ਬਣਾਉਣਾ ਹੀ ਹੁੰਦਾ ਹੈ। ਯੂਪੀ ਮੈਂ ਕੁਛ ਔਰ ਕਹਿਤੇ ਹੋ, ਉੱਤਰਾਖੰਡ ਮੈਂ ਔਰ ਕਹਿਤੇ ਹੋ, ਪੰਜਾਬ ਮੈਂ ਔਰ ਕਹਿਤੇ ਹੋ, ਕਿਸ ਨੇ ਕੰਪਲੇਂਟ ਕੀਆ ਪੰਜਾਬ ਮੈਂ? ਆਈ ਨੈਵਰ ਕੰਪਲੇਂਟ। ਇਹ ਤੋ ਆਮ ਆਦਮੀ ਕੋ ਪ੍ਰੋਬਲਮ ਥੀ, ਵੋ ਤੰਬੂ ਲਗਾ ਕੇ ਸਾਹਮਣੇ ਬੈਠੇ ਰਹਿਤੇ ਥੇ, ਬੈਠਨੇ ਤੋ ਉਨਕੋ। ਰਾਹੁਲ ਗਾਂਧੀ ਨੂੰ ਕਾਂਗਰਸ ਦਾ ਪ੍ਰਧਾਨ ਬਣਾਉਣ ਦੇ ਮੀਡੀਆ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਸਾਨੂੰ ਇਸ ਕਦਮ ਤੇ ਬੇਹੱਦ ਖੁਸ਼ੀ ਹੋਵੇਗੀ ਜੇਕਰ ਰਾਹੁਲ ਗਾਂਧੀ ਕਾਂਗਰਸ ਦੇ ਪ੍ਰਧਾਨ ਬਣਦੇ। ਪਹਿਲੇ ਦਿਨ ਸੇ ਕਹਿ ਰਹਾ ਹੂੰ, ਮਹੀਨਾ ਸਾਲ ਹੋ ਗਿਆ ਕਹਤੇ ਕੋ ਕਿ ਵੀ ਆਰ ਵੈਰੀ ਹੈਪੀ ਵਿਦ ਰਾਹੁਲ ਗਾਂਧੀ ਟੂ ਬੀ ਐਲੀਵੇਟਿਡ ਐਂਡ ਆਈ ਐਮ ਵੈਰੀ ਹੈਪੀ ਇਫ ਹੀ ਬਿਕਮਸ, ਵੀ ਆਲ ਗੋਇੰਗ ਟੂ ਬੀ ਵੈਰੀ ਹੈਪੀ। ਪੰਜਾਬ ਚੋਣਾਂ ਦੇ ਨਤੀਜੇ ਕਾਂਗਰਸ ਵਰਕਰਾਂ ਵੱਲੋਂ ਪਿਛਲੇ ਕੁਝ ਸਾਲਾਂ ਤੋਂ ਜ਼ਮੀਨੀ ਪੱਧਰ ਤੇ ਕੀਤੇ ਜਾ ਰਹੇ ਚੰਗੇ ਕੰਮਾਂ ਦਾ ਨਤੀਜਾ, ਜਿਸ ਦੀ ਬਦੌਲਤ ਕਾਂਗਰਸ ਨੇ ਪੰਜਾਬ 'ਚ ਵੱਡੀ ਜਿੱਤ ਹਾਸਲ ਕੀਤੀ ਹੈ। ਕਾਂਗਰਸ ਪਾਰਟੀ ਨੇ 2 ਸਾਲ ਸੇ 1.5 ਸਾਲ ਸੇ ਬਹੁਤ ਜ਼ਬਰਦਸਤ ਕੰਮ ਕੀਆ, ਫਰੋਮ ਦੀ ਟੌਪ ਟੂ ਦੀ ਬੋਟਮ, ਫਰੋਮ ਦੀ ਲੀਡਰਸ਼ਿਪ ਰਾਈਟ ਡਾਊਨ ਟੂ ਦੀ ਜੂਨੀਅਰ ਮੋਸਟ ਐਨਐਸਯੂਆਈ ਬੋਏ, ਸਭ ਨੇ ਆਪਣਾ ਕੰਮ ਕੀਤਾ ਐਂਡ ਦੈਟ ਇਜ਼ ਪੇਡ ਆਫ ਇਨ ਦੀ ਇਲੈਕਸ਼ਨ, ਜੋ ਹਮ ਇਲੈਕਸ਼ਨ ਹਮ ਜੀਤੇ, ਇਸ ਮੇਂ ਟੋਟਲ ਪੇ ਆਫ ਹੋਈ ਹੈ ਵੋ ਬਾਤ। ਪੁਰਾਣੀ ਸਰਕਾਰ ਤੋਂ ਕੈਪਟਨ ਨੂੰ ਕਿੰਨੇ ਖੱਡੇ ਮਿਲੇ, ਜਨਤਾ ਨਾਲ ਕੀਤੇ ਵਾਅਦੇ ਕਿਵੇਂ ਪੂਰੇ ਕਰਨਗੇ ਕੈਪਟਨ, ਕੌਣ ਕੌਣ ਕੈਬਨਿਟ 'ਚ ਹੋ ਸਕਦਾ ਸ਼ਾਮਲ, ਕਾਂਗਰਸ ਦੀ ਜਿੱਤ ਦੇ ਬਾਅਦ ਕੈਪਟਨ ਦਾ ਪਹਿਲਾ ਇੰਟਰਵਿਊ ਸਾਡੇ ਖਾਸ ਪ੍ਰੋਗਰਾਮ ਡਾਇਰੈਕਟ ਵਿਦ ਦਿਨੇਸ਼ 'ਚ ਕੈਪਟਨ ਨੇ ਦਿੱਤਾ ਹਰ ਸਵਾਲ ਦਾ ਜਵਾਬ। ਜ਼ੀ ਪੰਜਾਬ ਹਰਿਆਣਾ ਹਿਮਾਚਲ 'ਤੇ ਪੂਰਾ ਇੰਟਰਵਿਊ ਦੇਖੋ ਅੱਜ ਰਾਤ 8 ਵਜੇ। ਇਸ ਦਰਮਿਆਨ ਨਵਜੋਤ ਸਿੰਘ ਸਿੱਧੂ ਦੇ ਪੰਜਾਬ ਵਿੱਚ ਉਪ ਮੁੱਖ ਮੰਤਰੀ ਦੇ ਅਹੁਦੇ ਦੀ ਦਾਅਵੇਦਾਰੀ ਬਾਰੇ ਮਿਸਿਸ ਸਿੱਧੂ ਦਾ ਕਹਿਣਾ ਹੈ ਕਿ ਇਸ ਦਾ ਫੈਸਲਾ ਰਾਹੁਲ ਗਾਂਧੀ ਕਰਨਗੇ, ਜਦਕਿ ਨਵਜੋਤ ਕੌਰ ਸਿੱਧੂ ਨੇ ਇਹ ਵੀ ਸਪਸ਼ਟ ਕਰ ਦਿੱਤਾ ਹੈ ਕਿ ਸਿੱਧੂ ਕਪਿਲ ਸ਼ਰਮਾ ਸ਼ੋਅ ਜਾਰੀ ਰੱਖਣਗੇ। ਦੇਖੋ, ਮੈਂ ਕਭੀ ਵੀ ਮੈਨੇ ਪਹਿਲੇ ਸ਼ੁਰੂ ਸੇ ਕਿਹਾ ਹੈ ਕਿ ਹਵਾ ਮੈਂ ਕੋਈ ਬਾਤ ਨਹੀਂ ਕਰਤੀ, ਬਹੁਤ ਪ੍ਰੈਕਟੀਕਲ ਸੀ ਲੇਡੀ ਹੂੰ। ਮੈਨੇ ਪਹਿਲੇ ਹੀ ਕਿਹਾ ਥਾ, ਰਾਹੁਲ ਜੀ ਜੋ ਵੀ ਰਿਸਪਾਂਸਿਬਿਲਿਟੀ ਨਵਜੋਤ ਸਿੰਘ ਸਿੱਧੂ ਕੋ ਦੇਂਗੇ, ਉਸਕੋ ਹਮ ਨਿਭਾਏਂਗੇ ਅੱਛੀ ਤਰੀਕੇ ਸੇ।
देखो वो तो नेचुरल होता है, जब इंसान कोई काम करता है तो वो अपने पूरे दिल से काम करता है, क्योंकि उनका शुरू से सपना पंजाब को बनाने का था, तो उस हिसाब से कभी भी पंजाब के टाइम में कॉम्प्रोमाइज नहीं करेंगे। पर रोजी रोटी चलाने के लिए, क्योंकि उनका बहुत ज्यादा गलत फहमी लोगों को इस बात की है कि वो शायद पता नहीं हफ्ता शूटिंग होती है, वो हफ्ते में एक दिन रात को सैटरडे नाइट की शूटिंग होती है और संडे सुबह छुट्टी हो जाती है, तो वो 5-6 घंटे हफ्ते में लगते हैं उनके प्रोफेशनल जो हैं, क्योंकि हम लोग अपने पॉलिटिक्स में से तो अपना प्रोफेशन करते नहीं है। तो नेचुरली बाकी जो मोटिवेशनल टॉक्स हैं या बाकी जैसे आईपीएल करते थे तो वैसे बड़े वाले कॉन्ट्रैक्ट्स नहीं कर पाएंगे, वो बहुत ऑब्वियस है। उधर कैप्टन अमरिंदर सिंह ने सिद्धू दी जिम्मेवारियों नूं फिलहाल विचारन दी गल की। अब हम इस पे सोचेंगे, माई जनरल सेक्रेटरी, माई सेक्रेटरी, माई सेल्फ, फिर हम लिस्ट बना के देन वी विल कम फॉर वन हाफ डे, वन डे और वन आवर एंड सी आर लीडरशिप। पंजाब कांग्रेस के नवे प्रधान की भाल शुरू, सूत्रों के मुताबिक लाल सिंह, सुनील जाखड़ और रचिंदर कौर पठल रेस च सब तो अगे। आम आदमी पार्टी हाईकमान ने दिल्ली में कल पंजाब के विधायकों की सद्दी बैठक, अरविंद केजरीवाल के घर से होगी बैठक। कल चुनिया जाएगा विधायक दल का आगू, एच एस फूलका बन सकते हैं विधायक दल के आगू, सुखपाल खैरा भी दौड़ च शामिल। सुरेश अरोड़ा फिलहाल बने रहेंगे पंजाब के डीजीपी, बदले जाएंगे मुख सकत्तर, सूत्रों के हवाले तो खबर। सुखबीर सिंह बादल ने हल्के जलालाबाद तो मिले जत्ते लोगों का धन्यवाद कर हल्के च पहुंचे, तो इस मौके उन्होंने कहा कि वह लोग के फतवे का सन्मान करते हैं पर वर्करों को तगड़े होने की अपील करद उन्होंने आम आदमी पार्टी के विधानसभा चोणों में प्रदर्शन से भी निशाना लगाया। ਭਾਵੇਂ ਕਾਂਗਰਸ ਦਾ ਰਾਜ ਬਣਿਆ ਪਰ ਉਹਨਾਂ ਦੇ ਦਿਲ 'ਚੋਂ ਲਗਾਉ ਨਹੀਂ ਪੰਜਾਬ ਦੀ ਜਿੰਨਾ ਬਾਦਲ ਸਾਹਿਬ ਦੇ। ਆਹ ਕਾਂਗਰਸੀਆਂ ਦਾ ਸੂਲ ਆਈ ਹੈ ਕਿ ਇਹਨਾਂ ਸਰਕਾਰਾਂ ਲਓ ਬਾਅਦ ਦੇਖੀ ਜਾਊਗੀ। 5 ਸਾਲ ਬਾਅਦ ਮੁਲਾ 100 ਤੋਂ ਵੱਧ ਟੱਪਾਂਗੇ, ਤਕੜੇ ਰਹਿਣਾ, ਹੌਸਲੇ 'ਚ ਰਹਿਣਾ। ਮੈਂ ਤੁਹਾਡੇ ਪਗੜਾ ਤੁਹਾਨੂੰ ਕੋਈ ਹੱਥ ਨਹੀਂ ਲਾ ਸਕਦਾ, ਕੋਈ ਬੱਚਾ ਨਹੀਂ। ਮੈਂ ਇੰਨਾ ਕਹਿ ਦੇਣਾ ਇੱਕ ਤਾਂ ਟੋਪੀਆਂ ਖੜਾ ਚੁੱਕਿਆ, ਜਿੰਨੇ ਨਿਕੰਮੇ ਬੰਦੇ ਸੀ ਜਿਵੇਂ ਮੈਂ ਕਹਿੰਦਾ ਸੀ, ਤੇ ਇਹਨਾਂ ਨੂੰ ਵੀ ਪਤਾ ਲੱਗ ਜਾਊਗਾ। पांच सूबे के चोण नतीजों तो बाद पहली बार खुले शेयर बाजार में जबरदस्त उछाल, रिकॉर्ड उछाल से पहुंचा बाजार। सेंसेक्स में 500 अंकों की तेजी, डॉलर के मुकाबले रुपया भी होया 42 पैसे मजबूत। गोवा के राजपाल वालों बीजेपी को सरकार गठन का सद्दा दिते जाने पर पंजाब विधायक दल के आगू कैप्टन अमरिंदर सिंह ने भी चुके सवाल, बीजेपी से लाया विधायकों की खरीद फरोख्त का इल्जाम। हिमाचल विधानसभा के बजट इजलास के 7वें दिन विरोधी धर के आगू प्रेम कुमार धूमल ने गौ सदन, आईआईटी, एंटी हिलगन, बंदर की दहशत और आवारा पशुओं सने कई मुद्दों से सरकार को घेरिया। सीएम वीरभद्र सिंह ने कहा विरोधियों का काम है इल्जाम लाना। गोवा में बीजेपी के सरकार गठन के आमो सामने आए हिमाचल के मुख्यमंत्री वीरभद्र सिंह और साबका सीएम प्रेम कुमार धूमल। वीरभद्र ने राजपाल से लाया केंद्र के इशारे से काम करने का इल्जाम, तो धूमल ने पार्टी प्रधान राहुल गांधी से निशाना लगाया। खेतीबाड़ी कामों दौरान दुर्घटनाग्रस्त हुए किसानों हरियाणा ने लाया मदद का मरहम, सुभाष बराला ने टोहाना में किसानों वंडे तकरीबन 80 लाख रुपए की सहायता राशि के चैक। फरीदाबाद के सूरजकुंड 18 मार्च को केंद्रीय गृहमंत्री राजनाथ सिंह करेंगे दूजे खेतीबाड़ी नेतृत्व शिखर सम्मेलन का उद्घाटन, दूजे दिन मुख्यमंत्री मनोहर लाल भी किसानों नूं करेंगे संबोधन।
ਹਰਿਆਣਾ 'ਚ ਸਿਆਸੀ ਰੈਲੀਆਂ 'ਚ ਨਿੱਜੀ ਸਕੂਲ ਦੀਆਂ ਬੱਸਾਂ ਦੇ ਇਸਤੇਮਾਲ ਕੀਤੇ ਜਾਣ ਦੇ ਖਿਲਾਫ਼ ਦਾਖਲ ਅਵਮਾਨਨਾ ਯਾਚਿਕਾ 'ਤੇ ਹੋਈ ਸੁਣਵਾਈ। ਹਰਿਆਣਾ ਦੇ ਗ੍ਰਹਿ ਸਕੱਤਰ ਨੇ ਕਿਹਾ ਸਕੂਲ ਬੱਸਾਂ ਦੇ ਇਸਤੇਮਾਲ 'ਤੇ ਰੋਕ ਦੇ ਲਈ ਦਿੱਤੇ ਗਏ ਨੇ ਸਖ਼ਤ ਹੁਕਮ। ਪਠਾਨਕੋਟ ਏਅਰਬੇਸ ਦੇ ਅੰਦਰ ਅਤੇ ਨੇੜਲੇ ਇਲਾਕਿਆਂ 'ਚ ਤਲਾਸ਼ੀ ਲਈ ਜਾ ਰਹੀ ਹੈ ਏਅਰਬੇਸ ਅਥਾਰਟੀ। ਪਠਾਨਕੋਟ ਆਰਮੀ ਅਤੇ ਪਠਾਨਕੋਟ ਪੁਲਿਸ ਵੱਲੋਂ ਸਰਚ ਆਪਰੇਸ਼ਨ ਚਲਾਇਆ ਗਿਆ ਹੈ। ਪੁਲਿਸ ਮੁਤਾਬਕ ਇਨਫੋਰਮੇਸ਼ਨ ਇਹ ਹੈ ਕਿ ਐਂਟੀ ਨੈਸ਼ਨਲ ਐਲੀਮੈਂਟ ਏਅਰਬੇਸ ਦੇ ਇਲਾਕੇ ਦੇ ਨੇੜੇ ਤੇੜੇ ਪਠਾਨਕੋਟ ਵਿੱਚ ਐਕਟਿਵ ਹੋ ਸਕਦੀ। ਆਪਸੀ ਰੰਜਿਸ਼ ਦੇ ਚਲਦੇ ਖੂਨੀ ਜੰਗ ਗੁਰਦਾਸਪੁਰ 'ਚ ਹੋਈ। ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਕਾਦੀਆਂ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਬਜ਼ੁਰਗ ਆਗੂ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਇਸ ਮਾਮਲੇ ਨੂੰ ਰੰਜਿਸ਼ ਨਾਲ ਜੋੜ ਕੇ ਵੀ ਦੇਖ ਰਹੀ ਹੈ। ਹਿਸਾਰ ਦੇ ਸ਼ੇਖਪੁਰਾ ਵਿੱਚ ਚੋਣ ਰੰਜਿਸ਼ 'ਚ ਗਈ ਤਿੰਨ ਲੋਕਾਂ ਦੀ ਜਾਨ। ਪੀੜਤ ਪਰਿਵਾਰ ਨੇ DSP 'ਤੇ ਲਗਾਇਆ ਮੁਲਜ਼ਮਾਂ ਦਾ ਸਾਥ ਦੇਣ ਦਾ ਇਲਜ਼ਾਮ। DSP ਸਣੇ 23 ਲੋਕਾਂ 'ਤੇ ਕੇਸ ਦਰਜ। ਦਿੱਲੀ ਨੂੰ ਸ਼ਰਮਸਾਰ ਕਰਨ ਵਾਲੀ ਗੈਂਗਰੇਪ ਦੀ ਵਾਰਦਾਤ 'ਚ ਪੁਲਿਸ ਨੇ 5 ਲੋਕਾਂ ਨੂੰ ਗ੍ਰਿਫਤਾਰ ਕੀਤਾ। ਬਚਣ ਦੇ ਲਈ ਪਹਿਲੀ ਮੰਜ਼ਿਲ ਤੋਂ ਔਰਤ ਨੇ ਮਾਰੀ ਸੀ ਛਾਲ। ਦਿੱਲੀ ਦੇ ਪਾਂਡਵ ਨਗਰ ਗੈਂਗਰੇਪ ਮਾਮਲੇ CCTV ਫੁਟੇਜ ਆਈ ਸਾਹਮਣੇ। ਸਵੇਰ ਦੇ ਵੇਲੇ 5 ਵਜੇ ਮਦਦ ਦੀ ਗੁਹਾਰ ਲਗਾਉਂਦੀ ਦਿਖ ਰਹੀ ਹੈ ਪੀੜਤ। ਜੰਮੂ ਕਸ਼ਮੀਰ ਦੇ ਪੁੰਛ ਵਿੱਚ 2 ਦਿਨਾਂ ਤੋਂ ਫਾਇਰਿੰਗ ਕਰ ਰਿਹਾ ਪਾਕਿਸਤਾਨ। ਸੀਜ਼ਫਾਇਰ ਦੇ ਉਲੰਘਣ ਦੇ ਚਲਦੇ ਚੱਕਾਂ ਦਾ ਬਾਗ ਅਤੇ POK ਦੇ ਰਾਵਲਕੋਟ ਦੇ ਵਿਚਾਲੇ 1 ਦਿਨ ਦੇ ਲਈ ਰੋਕੀ ਗਈ ਬੱਸ ਸਰਵਿਸ। ਚੰਬਾ ਦੇ ਲੋਕ ਆਵਾਰਾ ਕੁੱਤਿਆਂ ਤੋਂ ਪਰੇਸ਼ਾਨ ਨੇ। ਮਾਮਲਾ ਚੰਬਾ ਤੋਂ 6 ਕਿਲੋਮੀਟਰ ਦੂਰ ਮੰਗਲਾ ਪਿੰਡ ਵਿੱਚ ਦੇਖਣ ਨੂੰ ਮਿਲਿਆ ਜਿੱਥੇ ਗਰੀਬ ਪਰਿਵਾਰ ਨਾਲ ਤਾਲੁਕ ਰੱਖਣ ਵਾਲੇ ਅੱਧਾ ਦਰਜਨ ਲੋਕਾਂ ਨੂੰ ਇਹਨਾਂ ਆਵਾਰਾ ਕੁੱਤਿਆਂ ਦੇ ਹਮਲੇ ਦਾ ਸ਼ਿਕਾਰ ਹੋਣਾ ਪਿਆ। ਜੰਮੂ ਕਸ਼ਮੀਰ ਕੌਮੀ ਸ਼ਾਹਰਾਹ 'ਤੇ ਢਿੱਗਾਂ ਖਿਸਕਣ ਨਾਲ 7 ਦਿਨਾਂ ਤੱਕ ਫਸੇ ਮੁਸਾਫਰਾਂ ਨੂੰ ਕੱਢਣ ਦਾ ਸਿਲਸਿਲਾ ਸ਼ੁਰੂ ਹੋ ਗਿਆ। ਅੱਜ ਮੁਸਾਫਰਾਂ ਨੂੰ ਫੌਜ ਦੇ ਜਹਾਜ਼ਾਂ ਦੇ ਜ਼ਰੀਏ ਏਅਰਲਿਫਟ ਕੀਤਾ ਜਾ ਰਿਹਾ ਹੈ। ਸ਼ਿਮਲਾ ਅਤੇ ਕਾਲਕਾ ਵਿਚਾਲੇ ਸਟੀਮ ਇੰਜਨ ਨਾਲ ਚੱਲਣ ਵਾਲੀ ਟੋਇ ਟ੍ਰੇਨ ਖਿੱਚ ਦਾ ਕੇਂਦਰ ਬਣੀ। ਸੈਲਾਨੀ ਟ੍ਰੇਨ ਦਾ ਸਫ਼ਰ ਕਰਕੇ ਆਨੰਦ ਮਾਣ ਰਹੇ ਨੇ। ਵਿਦੇਸ਼ਾਂ 'ਚੋਂ ਆਏ ਸੈਲਾਨੀਆਂ ਨੇ ਕਿਹਾ ਕਿ ਸਟੀਮ ਇੰਜਨ ਨਾਲ ਚੱਲਣ ਵਾਲੀ ਟ੍ਰੇਨ 'ਚ ਸਫ਼ਰ ਕਰਕੇ ਸੁਪਨਾ ਸੱਚ ਹੋਇਆ। ਧਰਮਸ਼ਾਲਾ ਸਥਿਤ ਬੋਧ ਮੱਠ ਵਿੱਚ ਲੱਗੀ ਧਰਮਗੁਰੂ ਦਲਾਈ ਲਾਮਾ ਦੀ ਪਾਠਸ਼ਾਲਾ। ਦੇਸ਼ ਵਿਦੇਸ਼ ਤੋਂ ਪਹੁੰਚ ਰਹੇ ਨੇ ਭਗਵਾਨ ਬੁੱਧ ਦੇ ਬਾਰੇ ਜਾਣਨ ਨੂੰ ਇਛੁੱਕ ਸੈਲਾਨੀ। ਸੁਰੱਖਿਆ ਦੇ ਪੁਖਤਾ ਇੰਤਜ਼ਾਮ। ਅੰਡਮਾਨ ਨਿਕੋਬਾਰ ਦੀਪ ਸਮੂਹ ਦੇ ਨਿਕੋਬਾਰ ਆਈਲੈਂਡ ਵਿੱਚ ਭੂਚਾਲ ਦੇ ਤੇਜ਼ ਝਟਕੇ। ਸਵੇਰੇ 8:21 ਤੇ ਆਇਆ 5.9 ਦਰਜਾ ਹਰਾਰਤ ਦਾ ਭੂਚਾਲ। SBI ਦਾ ਕਿਸਾਨਾਂ ਨੂੰ ਤੋਹਫਾ। ਐਗਰੀਕਲਚਰ ਲੋਨ ਦੇ ਲਈ 1-time ਸੈਟਲਮੈਂਟ ਸਕੀਮ ਦਾ ਐਲਾਨ। 31 ਮਾਰਚ ਤੱਕ ਲਾਗੂ ਰਹੇਗੀ ਸਕੀਮ। ਰਾਂਚੀ ਪਹੁੰਚੀ ਆਸਟ੍ਰੇਲੀਆ ਦੀ ਕ੍ਰਿਕਟ ਟੀਮ। ਭਾਰਤ ਅਤੇ ਆਸਟ੍ਰੇਲੀਆ ਦੇ ਵਿਚਾਲੇ 3 ਟੈਸਟ 16 ਮਾਰਚ ਤੋਂ। ਲੰਡਨ ਵਿੱਚ ਇਸ ਹਫ਼ਤੇ ਹੋਣ ਵਾਲੀ ਘੋੜਿਆਂ ਦੀ ਸਭ ਤੋਂ ਵੱਡੀ ਰੇਸ ਦਾ ਅਨੋਖੇ ਅੰਦਾਜ਼ ਵਿੱਚ ਪ੍ਰਮੋਸ਼ਨ ਕੀਤਾ ਗਿਆ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਮਾਸਕ ਪਾ ਕੇ ਘੁੜਸਵਾਰੀ ਕਰ ਰਹੇ 2 ਕਲਾਕਾਰਾਂ ਨੂੰ ਦੇਖ ਕੇ ਲੋਕ ਹੈਰਾਨ ਰਹਿ ਗਏ। ਉੱਤਰ ਕੋਰੀਆ ਨੇ ਸੰਯੁਕਤ ਰਾਸ਼ਟਰ ਵਿੱਚ ਹਾਲ ਦੇ ਦਿਨਾਂ ਵਿੱਚ ਕੀਤੇ ਬੈਲਿਸਟਿਕ ਮਿਜ਼ਾਈਲ ਟੈਸਟ ਦਾ ਬਚਾਅ ਕੀਤਾ। ਉੱਤਰ ਕੋਰੀਆ ਨੇ ਅਮਰੀਕਾ ਅਤੇ ਦੱਖਣੀ ਕੋਰੀਆ ਦੇ ਇਲਾਕੇ ਵਿੱਚ ਨਿਊਕਲੀਅਰ ਵਾਰ ਦੇ ਲਈ ਹਾਲਾਤ ਪੈਦਾ ਕਰਨ ਦਾ ਇਲਜ਼ਾਮ ਲਾਇਆ। ਅਮਰੀਕਾ ਵਿੱਚ ਵਾਈਟ ਹਾਊਸ ਦੇ ਬੁਲਾਰੇ ਸੀਨ ਸਪਾਈਸਰ ਨੇ ਸਾਫ਼ ਕੀਤਾ ਹੈ ਕਿ ਜੇ ਰਾਸ਼ਟਰਪਤੀ ਡੋਨਲਡ ਟਰੰਪ ਮਜ਼ਾਕ ਨਹੀਂ ਕਰ ਰਹੇ ਹੋਣ ਤਾਂ ਉਨ੍ਹਾਂ ਦੇ ਦਾਅਵਿਆਂ 'ਤੇ ਭਰੋਸਾ ਨਹੀਂ ਕੀਤਾ ਜਾਣਾ ਚਾਹੀਦਾ। ਇੱਕ ਪੱਤਰਕਾਰ ਦੇ ਵੱਲੋਂ ਦੀ ਪੁੱਛੇ ਗਏ ਸਵਾਲ ਦੇ ਜਵਾਬ ਵਿੱਚ ਸਪਾਈਨਰ ਨੇ ਬਿਆਨ ਦਿੱਤਾ। ਜ਼ੀ ਸਿਨੇ ਅਵਾਰਡਸ ਦੇ ਰੈੱਡ ਕਾਰਪੇਟ 'ਤੇ ਬਾਲੀਵੁੱਡ ਦੇ ਕਈ ਸਿਤਾਰੇ ਆਏ ਨਜ਼ਰ। ਆਲੀਆ, ਅਨੁਸ਼ਕਾ, ਸਲਮਾਨ ਅਤੇ ਕਰੀਨਾ ਨੇ ਬਿਖੇਰੇ ਰੰਗ। ਆਮਿਰ ਖਾਨ ਦਾ ਜਨਮ ਦਿਨ ਅੱਜ। ਮਹਾਵੀਰ ਫੋਗਾਟ ਦੀ ਫੈਮਿਲੀ ਨੇ ਮਿਸਟਰ ਪਰਫੈਕਸ਼ਨਿਸਟ ਨੂੰ ਦਿੱਤੀ ਵਧਾਈ। ਮੱਧ ਪ੍ਰਦੇਸ਼ ਦੇ ਖਰਗੋਨ ਵਿੱਚ ਪੈਡਮੈਨ ਫਿਲਮ ਦੀ ਸ਼ੂਟਿੰਗ ਦੇ ਲਈ ਪਹੁੰਚੇ ਅਕਸ਼ੈ ਅਤੇ ਸੋਨਮ। ਦੋਨਾਂ ਨੇ ਅਹਿਲਿਆ ਅਤੇ ਨਰਮਦਾ ਘਾਟਾਂ ਨੂੰ ਦੇਖਿਆ।
ਮੁੰਬਈ ਏਅਰਪੋਰਟ ਤੇ ਦਿਖੇ ਸਲਮਾਨ ਅਤੇ ਕੈਟਰੀਨਾ ਟਾਈਗਰ ਜ਼ਿੰਦਾ ਫਿਲਮ ਦੀ ਸ਼ੂਟਿੰਗ ਦੇ ਲਈ ਦੋਨੋਂ ਪਹੁੰਚੇ ਆਸਟ੍ਰੇਲੀਆ।